ਕੰਮ ਇਹਦਾ ਹੋ ਗਿਆ। ਸਾਡੀ ਚਮੜੀ ਚਾਹੀਦੀ ਹੁਣ ਮੇਰਾ ਨਾਮ ਜੀ ਰਾਹੁਲ, ਇਹ ਗੁਰੂ ਗੋਬਿੰਦ ਸਿੰਘ ਨਗਰ, ਮੇਰਾ ਇਹ ਗੱਤੇ ਦਾ ਕੰਮ ਸੀਗਾ। ਅਤੇ ਭਾਅ ਜੀ ਮੈਨੂੰ ਨਾ 4:45 ਵਜੇ ਦੇ ਕਰੀਬ ਸਾਹਮਣੇ ਮੀਆ ਜੀ ਦਾ ਫੋਨ ਆਇਆ, ਇੱਕ ਕਹਿੰਦੇ ਨਾਲ ਦੀ ਫੈਕਟਰੀ 'ਚ ਅੱਗ ਲੱਗੀ ਹੋਈ ਹੈ, ਇਹ ਕਹਿੰਦਾ ਤੁਸੀਂ ਆਇਓ, ਤੁਹਾਡੇ ਗੱਡੀਆਂ ਬਾਹਰ ਖੜੀਆਂ, ਤੁਸੀਂ ਆ ਕੇ ਹਟਵਾਓ ਅਤੇ ਆਪਣੇ ਆ ਕੇ ਦੇਖ ਲਓ, ਤੁਹਾਡੇ ਅੱਗੇ ਨਾ ਤੁਹਾਡੇ ਅੱਗੇ ਨਾ ਅੱਗੇ ਚੱਲੇ। ਮੈਂ ਜੀ 5:10 'ਤੇ ਆ ਗਿਆ ਸੀ, 5:10 'ਤੇ, ਤਾਂ ਉਸ ਦਾ ਕਹਿੰਦੇ ਨੂੰ ਪੂਰੀ ਅੱਗ ਮੇਰੇ ਵੀ ਲੱਗੀ ਹੋਈ ਸੀ, ਫੈਲੀ ਹੋਈ ਸੀ, ਗੱਡੀਆਂ ਮੇਰੀਆਂ ਅੱਗੇ ਸਾਹਮਣੇ ਵਾਲੇ ਕਰਤੀਆਂ ਸੀ ਭਾਅ ਜੀ। ਮੈਂ ਨਾ ਉਹ ਦੇਖੋ ਰੋਸ਼ਨ ਨਾਲ ਮੈਂ ਸਾਰੇ ਬੰਦ ਕੀਤੇ ਹੋਏ ਸੀਗੇ, ਇਹ ਇਹਨਾਂ ਨੇ ਮੇਰਾ ਥੋੜ੍ਹਾ ਮਾਲ ਉੱਪਰ ਸੀਗਾ, ਉਹਨਾਂ ਨੇ ਉਹ ਪੱਟਤੇ ਸੀਗੇ, ਉਹ ਸ਼ਾਇਦ ਅੱਗ ਉੱਥੋਂ ਦੀ ਆਈ ਹੈ ਅੰਦਰ ਭਾਅ ਜੀ। ਮਾਲ ਤਾਂ ਠੀਕ ਸੀਗਾ, ਜਾ ਭਾਅ ਜੀ ਮੇਰਾ ਜੀ ਨੇ ਆਇਆ, GN ਟ੍ਰੇਡਿੰਗ ਕੰਪਨੀ, ਇਹ ਜੀ ਟਿੱਬਾ ਰੋਡ 'ਤੇ ਰਾਧਾ ਸਵਾਮੀ ਸਤਸੰਗ ਘਰ ਦੇ ਸਾਹਮਣੇ ਸ਼ਰਮਾ ਪ੍ਰੋਸੈਸਰ ਦੇ ਰਾਤੀਂ ਸਵੇਰੇ 4:40 'ਤੇ ਅੱਗ ਲੱਗੀ ਸੀਗੀ, ਔਰ 4:40 'ਤੇ ਅੱਗ ਲੱਗਣ ਤੋਂ ਬਾਅਦ ਸਾਡੀਆਂ ਗੱਡੀਆਂ ਮੂਵ ਹੋਈਆਂ, ਅਤੇ ਉਸ ਤੋਂ ਬਾਅਦ ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤਾਂ ਅੱਗ ਕਾਫੀ ਜ਼ਿਆਦਾ ਲੱਗੀ ਹੋਈ ਸੀ, ਜਿਹਦੇ ਉਸ ਫੈਕਟਰੀ ਦੇ ਨਾਲ ਨਾਲ ਜਿਹੜਾ ਉਹਦੇ ਨਾਲ ਇੱਕ ਗੋਦਾਮ ਸੀ ਕਬਾੜ ਦਾ, ਉਹਦੇ ਵਿੱਚ ਵੀ ਨਾਲ ਹੀ ਅੱਗ ਲੱਗ ਗਈ ਸੀ। ਫੈਕਟਰੀ ਸਰ ਇੱਥੇ ਕੱਪੜੇ ਨੂੰ ਟਿਊਬਲਰ ਅਤੇ ਕਲੰਡਰ ਕੀਤਾ ਜਾਂਦਾ ਜੀ, ਗੋਦਾਮ ਦੇ ਵਿੱਚ ਜਿਹੜਾ ਨਾਲ ਦਾ ਗੋਦਾਮ ਹੈਗਾ ਜੀ, ਉਹਦੇ ਵਿੱਚ ਤਾਂ ਕਬਾੜ ਦਾ ਸਮਾਨ ਹੈਗਾ, ਕਬਾੜ ਦੇ ਵਿੱਚ ਗੱਤਾ ਆ, ਕੋਨ ਆ, ਹੋਰ ਕਾਫੀ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਕਿ ਪੇਪਰ ਬਣਾਉਣ ਦੇ ਕੰਮ ਆਉਂਦੀਆਂ ਜੀ। ਮੌਕੇ 'ਤੇ ਗੱਡੀਆਂ ਤਾਂ ਸਾਡੇ ਕੋਲ ਇਸ ਟਾਈਮ 6 ਗੱਡੀਆਂ ਖੜੀਆਂ ਨੇ, ਲੇਕਿਨ ਰੀਸਾਈਕਲ ਜੇ ਆਪਾਂ ਮੰਨ ਕੇ ਚੱਲੀਏ ਤਾਂ 35-40 ਗੱਡੀਆਂ ਲੱਗ ਚੁੱਕੀਆਂ ਜੀ ਅੱਗ 'ਤੇ। ਇਹ ਤਾਂ ਜੀ ਇਸ ਤੋਂ ਬਾਅਦ ਅੱਗ ਬੁਝਾਉਣ ਤੋਂ ਬਾਅਦ ਇਨਵੈਸਟੀਗੇਸ਼ਨ ਕੀਤੀ ਜਾਊਗੀ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਇਹ ਸ਼ੋਰਟ ਸਰਕਟ ਦਾ ਮਾਮਲਾ ਹੈ ਜਾਂ ਕਿਸੇ ਹੋਰ ਚੀਜ਼ ਦਾ ਮਾਮਲਾ, ਕਿਉਂਕਿ ਇਸ ਬਿਲਡਿੰਗ ਦੇ ਉੱਪਰ ਟਾਵਰ ਵੀ ਲੱਗਿਆ ਆ, ਉਸ ਟਾਵਰ ਦੇ ਨਾਲ ਜਿਸ ਤਰ੍ਹਾਂ ਕਿ ਰਾਤੀ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਬਾਰਿਸ਼ ਦਾ ਮੌਸਮ ਵੀ ਕਾਫੀ ਖਰਾਬ ਸੀ, ਉਹਦੇ ਕਰਕੇ ਸ਼ਾਇਦ ਬਿਜਲੀ ਦਾ ਵੀ ਕੋਈ ਚੱਕਰ ਹੋ ਸਕਦਾ ਹੈ। ਟਾਵਰ
ਨਹੀਂ, ਬਿਲਡਿੰਗ ਨੂੰ ਥੋੜ੍ਹਾ ਬਹੁਤਾ ਨੁਕਸਾਨ ਹੋਇਆ ਜੀ, ਟਾਵਰ ਟੇਢਾ ਨਹੀਂ ਹੈਗਾ, ਟਾਵਰ ਥੋੜ੍ਹਾ ਅੱਗ ਲੱਗਣ ਦੀ ਵਜ੍ਹਾ ਨਾਲ ਹੋ ਗਿਆ, ਉਸ ਤਰ੍ਹਾਂ ਪੂਰੀ ਤਰ੍ਹਾਂ ਇਸ ਟਾਈਮ ਸੇਫ ਹੈ।